ਬੀਤੀ ਦੇਰ ਰਾਤ ਅੰਮ੍ਰਿਤਸਰ ਦੇ ਗੁੱਜਰਪੁਰਾ ਇਲਾਕੇ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਵੇਖਣ ਨੂੰ ਮਿਲਿਆ। ਇੱਥੇ ਦੋ ਗੁੱਟਾਂ ਵਿਚਾਲੇ ਹੋਏ ਆਪਸੀ ਤਕਰਾਰ ਤੋਂ ਬਾਅਦ ਇੱਕ ਗੁੱਟ ਵੱਲੋਂ ਗੋਲੀਬਾਰੀ ਕੀਤੀ ਗਈ। ਇਸ ਗੋਲੀਬਾਰੀ ਵਿੱਚ ਇੱਕ ਨੌਜਵਾਨ ਜ਼ਖਮੀ ਹੋ ਗਿਆ, ਜਿਸ ਦੀ ਪਹਿਚਾਣ ਰੋਹਿਤ ਵਜੋਂ ਹੋਈ ਹੈ। ਰੋਹਿਤ 12ਵੀਂ ਜਮਾਤ ਦਾ ਵਿਦਿਆਰਥੀ ਸੀ। ਗੋਲੀਬਾਰੀ ਤੋਂ ਬਾਅਦ ਹਮਲਾਵਰ ਮੌਕੇ ਤੋਂ ਫਰਾਰ ਹੋ ਗਏ। ਇਸ ਬਾਰੇ ਜਾਣਕਾਰੀ ਦਿੰਦਿਆਂ ਪੀੜਤ ਰੋਹਿਤ ਦੇ ਭਰਾ ਕਰਨ ਨੇ ਦੱਸਿਆ ਕਿ ਸ਼ਾਮੀ ਪਾਰਕ ਤੋਂ ਪਰਤਦਿਆਂ ਮੁਹੱਲੇ ਵਿੱਚ ਰਹਿੰਦੇ ਭੰਭੀਰੀ ਨਾਮੀ ਨੌਜਵਾਨ ਨਾਲ ਉਸਦੀ ਬਹਿਸ ਹੋ ਗਈ ਸੀ, ਜਿਸ ਤੋਂ ਬਾਅਦ ਇਹ ਪੂਰਾ ਵਾਕਿਆ ਵਾਪਰਿਆ। ਉੱਥੇ ਇਸ ਘਟਨਾ ਤੋਂ ਬਾਅਦ ਮੁਹੱਲਾ ਵਾਸੀਆਂ ਨੇ ਦੋਸ਼ੀਆਂ ਵਿਰੁੱਧ ਸਖ਼ਤ ਕਾਰਵਾਈ ਦੀ ਮੰਗ ਕੀਤੀ ਹੈ। ਪਹਿਲੇ ਕਦੇ ਇਹਨਾਂ ਨਾਲ ਬੋਲਾ ਬੁਲਾਈ ਹੋਈ ਆ, ਅੱਜ ਇਹਨਾਂ ਨੇ ਮੈਂ ਜਾਣਿਆ, ਮੈਨੂੰ ਇਹਨਾਂ ਨੇ ਆਵਾਜ਼ ਦਿੱਤੀ, ਤਿੰਨ ਜਾਣੇ ਹਿਲਾ ਵੀ ਸੀ, ਇੱਕ ਸਰਦਾਰ ਜਿਹਾ ਹੋ ਰਹੀ, ਇੱਕ ਗੰਭੀਰੀ ਸੀ। ਇਹਨਾਂ ਨੇ ਮੈਨੂੰ ਚਾਂਡੇ ਮਾਰੇ ਆ, ਖਿੱਚ ਖਿੱਚ ਕੇ ਦਾਤਰ ਲਿਆਂਦਾ ਅੰਦਰੋਂ, ਮੇਰੇ ਪੁੱਠਾ ਮਾਰਿਆ, ਮੂੰਹ 'ਤੇ ਕੜੇ ਮਾਰੇ ਪਹਿਲੇ, ਬਾਏ ਮੈਂ ਆ ਗਿਆ, ਬਾਏ ਗਲੀ 'ਚ ਆ ਸਰ, ਬਾਅਦ 'ਚੋਂ ਕੱਢੇ ਆਣਗੇ ਫੈਰ, ਮੇਰੇ ਭਰਾ ਦੇ ਇੱਥੇ ਵੱਜਿਆ ਪੱਕੀ ਜੀ, ਵੱਜ ਗਈ ਇੱਕ ਗੋਲੀ, ਬਾਬੇ ਸ਼ੀਰੇ ਦਾ ਮੁੰਡਾ ਵੀ ਇੱਕ। ਕੀ ਨਾਂ ਤੇਰੇ ਭਰਾ ਦਾ? ਰੋਹਿਤ ਸਰ। ਕਿੰਨੀ ਉਮਰ ਦੀ? 17 ਸਾਲ। ਕੀ ਕੰਮ ਕਰਦਾ ਸਰ? ਪੜ੍ਹਦਾ ਪਲੱਸ 2 ਦੇ ਪੇਪਰ, ਅੱਜ ਪਹਿਲਾ ਹੀ ਪੇਪਰ ਸੀ ਹਲੇ। ਕੀ ਮੰਗ ਕੀ ਕਰਦੇ? 307-0 ਸਰ ਇਹਨਾਂ ਦੇ। ਗੱਲ ਤਾਂ ਭਾਜੀ ਆਪਾਂ ਨੂੰ ਹੁਣ ਦੱਸ ਨਹੀਂ, ਮੈਂ ਮੌਜੂਦ ਹਾਂ, ਮੈਂ ਤਾਂ ਸਬਜ਼ੀ ਵਾਲੀ ਦੁਕਾਨ 'ਤੇ ਹਾਂ, ਪਰ ਕੰਮ ਤਾਂ ਪਹਿਲਾਂ ਦਾ ਚੱਲ ਰਿਹਾ ਨਾ ਇੱਥੇ, ਜੇ ਕੋਈ ਕਰਾਇਮ ਆ ਸਵੇਰੇ 4 ਵਜੇ ਤੋਂ ਲੈ ਕੇ ਰਾਤੀ 12 ਵਜੇ ਤੱਕ, ਤਾਂ ਇੱਥੇ ਨਸ਼ਾ ਵਿਕ ਰਿਹਾ, ਜਦੋਂ ਨਸ਼ੇ ਵਿਕਣੇ ਆ ਕਰਾਇਮ ਹੋਣੇ ਮਾੜੇ ਚੰਗੇ, ਤਾਂ ਮਹਾਰਾਜ ਇਹ ਰਫਲਾ ਪਸਤੌਲ ਇਹਨਾਂ ਆ ਤੇ ਮਾਮੂਲੀ ਗੱਲਾਂ, ਜਿਹੜਾ ਕੋਈ ਭਲਾ ਮਾਸ ਬੰਦਾ ਉਹ ਵੀ ਨਾਲ ਪੀਥਿਆ ਜਾਂਦਾ ਇੱਥੇ, ਜਦੋਂ ਕੋਈ ਗੱਲਬਾਤ ਹੁੰਦੀ ਸਾਰੇ ਬੱਚਿਆਂ ਆ ਤੇ ਸਾਰੀ ਬਹੁਤ ਮੁਸ਼ਕਲ ਆ ਜੀ, ਇਹ ਜਿਹੜਾ ਕਰਾਇਮ ਹੈ ਇੱਥੇ, ਇਹ ਪੁਲਿਸ ਦੀ ਨਖੇਲੀ ਕਾਰਨ ਸਾਰਾ ਕੰਮ ਹੋਇਆ ਜੀ, ਮੈਂ ਤਾਂ ਇਹ ਜਾਣਦਾ। ਆ ਬਸ ਇਹੋ ਪੁਲਿਸ ਦੀ ਨਖੇਲੀ ਕਾਰਨ ਕਿੰਨੇ ਫੈਰ ਕੱਢੇ ਜੀ ਉਹ ਇਹਨਾਂ ਦੇ, ਜਿਹੜੇ ਮੌਜੂਦਾ ਪੁੱਛੋ ਜੀ, ਆ ਪੁੱਛੋ ਇਹਨਾਂ ਨੂੰ, ਜਿਹੜੇ ਪੰਜ ਕੱਢੇ ਆ, 4 ਚੱਲ ਗਏ ਆ, ਇੱਕ ਵੱਜ ਗਈ ਇੱਥੇ, ਪੰਜਵਾਂ ਵੱਜ ਗਿਆ, ਪੰਜਵਾਂ ਵੱਜਾ ਮੁੰਡੇ ਦੇ, ਇੱਕ ਮੁੰਡੇ ਦੇ ਲਾਗੋ ਨਹੀਂ ਨੰਗੀ, ਮੇਰੇ ਮੁੰਡੇ ਦੇ ਹੈ ਕਿ ਨੰਗੀ ਆ, ਹੈ ਕਿ ਨੰਗੀ ਮੇਰੇ ਮੁੰਡੇ ਦੇ। ਕੀ ਮੰਗ ਕੀ ਕਰਦੇ ਪੁਲਿਸ? ਮੰਗ ਕੀ ਕਰਦੇ ਪੁਲਿਸ? ਸਾਡੀ ਸੁਣਾਈ ਕਰੋ, ਸੁਣਾਈ ਸਜ਼ਾ ਹੋਵੇ, ਸੁਣਾਈ ਕੀਤੀ ਜਾਏ।